मेरे को सामने से नहीं खा पाता। पूरा चाक बनता
100 ਵੀ ਦੇ ਦਿੰਦਾ। ਚਲੋ ਜੀ 150 ਦੇ ਦੇਣ ਦੋ ਮੈਂ ਦੇ ਵੈਸੇ ਮੇਰੀ ਕਿਹੜੀ ਆਵਾਜ਼ ਆ ਰਹੀ ਹੈ ਕਿ ਉਹ ਕੰਮ ਹੋਣਾ ਹੈ ਕਿ ਤੇਰੀ ਆਵਾਜ਼ ਨਹੀਂ ਆਉਂਦੀ ਤਾਂ ਅੱਲਾਹ ਤਾਲਾ ਮੇਰੇ ਭਰਾ ਨੂੰ ਹੋਰ ਖੁਸ਼ੀਆਂ ਦੇਵੇ ਐਂ ਜੀ ਖੁਸ਼ ਬਾਤ ਦਾ ਉਹਦਾ ਨਾਂ ਲਿਆ ਤੇ ਗਾਲ ਨਹੀਂ ਕਿਸੇ ਨੂੰ ਮੰਨ ਕੋਈ ਹੋਰ ਹੀ ਨਹੀਂ ਆਂਦਾ। ਤੂੰ ਆਪਣਾ ਹੀ ਭੈਣ ਨਹੀਂ ਹੱਥ ਦੋਸਤੇ ਕੋਈ ਚੀਜ਼ਾਂ ਨਾ ਦੇ। ਅੱਜ ਹੁੰਦਾ ਹੀ ਨਹੀਂ ਜਿੰਨਾ ਮਰਜ਼ੀ ਸੀਰੀਅਸ ਹੋ ਜਾਵੇ ਬੰਦੇ ਤੇ ਦੱਸ ਹੀ ਦਿੰਦੇ ਨੇ ਕਿ ਕਿੰਨੇ ਨਾਲ ਗੱਲ ਹੋ ਇਹ ਆਡੇ ਸੱਤ ਬੰਦੇ ਆ। ਮੈਂ ਨਾ ਇਹਨਾਂ ਨੂੰ ਬੜੀ ਉਮੀਦ ਕਰਾਂਗੀ। ਹਰ ਬੰਦੇ ਨੇ ਚਾਹੀਦੀਆਂ ਦੀਆਂ
ओके ओके